ਲੰਗਰ ਚਾਹ ਪਕੌੜਿਆਂ ਦੇ ਚੱਲਦੇ ਆ ਤੇ ਬਾਬੇ ਨਾਨਕ ਦੇ ਤੇਰਾਂ ਤੇਰਾਂ ਦੇ ਤੋਲ ਤੋਲੇ ਹੋਏ ਆ ਜੋ ਤੇਰਾਂ ਤੇਰਾਂ ਦੇ ਬੋਲ ਬੋਲੇ ਹੋਏ ਆ ਅੱਜ ਤੇਰਾਂ ਹੀ ਤੇਰਾਂ ਇੱਥੇ ਲੁੱਟਦੀਆਂ ਕੋਈ ਕਿਸੇ ਕੋਲ ਪੈਸਾ ਨਹੀਂ ਚਾਹੇ ਜਲੇਬੀਆਂ ਖਾ ਲਓ ਚਾਹੇ ਪਕੌੜੇ ਖਾ ਲਓ ਚਾਹੇ ਬਰਫੀ ਖਾ ਲਓ ਚਾਹੇ ਇਹ ਗੁਰੂ ਨਾਨਕ ਪਾਤਸ਼ਾਹ ਦੀ ਬਖਸ਼ਿਸ਼ ਆ ਤੇ ਉਹਨਾਂ ਨੇ ਸਾਨੂੰ ਬਖਸ਼ਿਸ਼ਾਂ ਕੀਤੀਆਂ ਮਾਣ ਬਖਸ਼ਿਆ ਭਾਈ ਤੇ ਸਾਡਾ ਤਨ ਮਨ ਧਨ ਗੁਰਸੰਗਤਾਂ ਦੀ ਸੇਵਾ ਵਾਸਤੇ ਤੇ ਗੁਰੂ ਨਾਨਕ ਪਾਤਸ਼ਾਹ ਦੀਆਂ ਖੁਸ਼ੀਆਂ ਲੁੱਟ ਰਹੀਆਂ ਗੁਰੂ ਪਿਆਰੀਆਂ ਗੁਰਸੰਗਤਾਂ ਲਗਾਤਾਰ 14 ਦਿਨ ਤੋਂ ਪ੍ਰਭਾਤ ਫੇਰੀਆਂ 13 ਦਿਨ ਤੇ ਅੱਜ ਨਗਰ ਕੀਰਤਨ ਦੇ ਵਿੱਚ ਗੁਰਸੰਗਤਾਂ ਅੰਮ੍ਰਿਤ ਵੇਲੇ ਤੋਂ ਜੁੜੀਆਂ ਚਰਨ ਸਰਨ ਗੁਰ ਏਕ ਪੈਣਾ ਜਾਏ ਚੱਲ ਸਤਿਗੁਰ ਕੋਟ ਪੈਣਾ ਆਗੇ ਹੋਏ ਨੇਤ ਹੈ ਤੇ ਪਵਿੱਤਰ ਤੀਰਥ ਧਾਮਾਂ ਦੇ ਜਿੱਥੇ ਦਰਸ਼ਨ ਨਜ਼ਾਰੇ ਹੋਏ ਹਨ ਉੱਥੇ ਨਾਲ ਗੁਰੂ ਮਹਾਰਾਜ ਕਿਰਪਾ ਕਰਕੇ ਨਾਨਕ ਨਗਰੀ ਨਜ਼ਰ ਨਿਹਾਲ ਕਰ ਰਿਹਾ ਖੁਸ਼ੀਆਂ ਵੰਡ ਰਿਹਾ ਆਪਾਂ ਖੁਸ਼ੀਆਂ ਪ੍ਰਾਪਤ ਕਰਨੀਆਂ ਗੁਰੂ ਮਹਾਰਾਜ ਦੇ ਚਰਨਾਂ ਦੇ ਅੱਜ ਉਹਨਾਂ ਦਾ ਆਗਮਨ ਪੁਰਬਾ ਉਹਨੇ ਪੂਰਾ ਚੰਦ ਆਕਾਸ਼ ਅੱਜ ਦੱਸਦੇ ਆ ਵੀ ਆਕਾਸ਼ ਦੇ ਵਿੱਚ ਚੰਦਰਮਾ ਜਿਹੜਾ 48,000 ਮੇਲ ਜਿਹੜਾ ਹੈ ਉਹ ਧਰਤੀ ਦੇ ਨੇੜੇ ਹੋ ਜਾਣਾ ਅੱਜ ਬਹੁਤ 38 ਸਾਲਾਂ ਪਿੱਛੋਂ ਇੰਨਾ ਚੰਦਰਮਾ ਰੋਸ਼ਨੀ ਦਊਗਾ ਕਿ ਸਪੈਸ਼ਲ ਕੋਈ ਸਮਾਂ ਹੈ ਅੱਜ ਗੁਰੂ ਪਾਤਸ਼ਾਹ ਨੇ ਬਖਸ਼ਿਆ ਤੇ ਉਸ ਚੰਦ ਦੀ ਚਾਨਣੀ ਦਾ ਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ ਦੇ ਵਿੱਚ ਉਹ ਲਾਇਕ ਰੋਸ਼ਨੀ ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਚਰਨਾਂ ਦੇ ਨਾਲ ਜੁੜ ਕੇ ਸਾਰਿਆਂ ਨੂੰ ਪ੍ਰਾਪਤ ਕਰਨੀ ਬਹੁਤ ਬਹੁਤ ਧੰਨਵਾਦ ਗੁਰੂ ਪਿਆਰੀ ਸੰਸਥਾ ਜੀ ਸੋਵੇ ਹੱਥ ਜੋੜ ਕੇ ਕਰਮ ਬਦਲਣਾ